ਜਿਹੜਾ ਬੱਚੇ ਹੈਂਡ ਕੀਤੀ ਇਹ ਸ਼ਿਵਮ ਸਨ ਆਫ ਹੈ ਰਵਿੰਦਰ ਵਾਸੀ ਇਸਲਾਮਗੰਜ ਤੋਂ ਦੇਣਾ। ਇਹਦੇ ਬਾਰੇ ਸਾਨੂੰ ਇਤਲਾਹ ਮਿਲੀ ਸੀ ਵੀ ਆਪਣਾ ਰੇਲਵੇ ਸਟੇਸ਼ਨ ਤੋਂ ਉਹਨੂੰ ਤੁਰਿਆ ਹੋਣਾ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਇਹ ਬੱਚਾ ਰੋ ਰਿਹਾ ਸੀ, ਜਿਹਨੂੰ ਅਸੀਂ ਥਾਣੇ ਲੈ ਕੇ ਆਉਂਦਾ ਇਹਦਾ ਪੁੱਛਗਿੱਛ ਕਰੀ। ਪੁੱਛਗਿੱਛ ਕਰਕੇ ਜਿਹੜਾ ਇਹਨਾਂ ਤੋਂ ਦੇਣੇ ਆ ਆਪਣਾ ਖੰਡੌਰ ਰੂਮ ਤੋਂ ਨੰਬਰ ਲੈ ਕੇ ਇਹਨਾਂ ਦੇ ਵਟਸਐਪ 'ਤੇ ਇਹਦਾ ਹੋਡੀਆ ਵਗੈਰਾ ਸਾਰਾ ਕੁਛ ਫੋਟੋ ਪਾਈ ਅਤੇ ਉਹਨਾਂ ਦੇ ਪਤਾ ਲੱਗਣ 'ਤੇ ਇਹਦੇ ਵਾਰਸ ਸਾਡੇ ਕੋਲ ਆ ਗਏ ਆ। ਇਹਦੇ ਵਾਰਸ ਨੂੰ ਬਬਲੂ ਇਹਦੇ ਚਾਚਾ ਅਤੇ ਇਹਦੇ ਮਾਮੇ ਦਾ ਦੀਪ ਦੇ ਹਵਾਲੇ ਕਰ ਰਹੇ ਆ ਸ਼ਿਵਮ ਨੇ। ਕਿੰਨੇ ਸਾਲ ਦਾ ਬੱਚਾ, ਕਿਹੜੀ ਕਲਾਸ? ਬੱਚਾ ਹੈਗਾ 10-11 ਸਾਲ ਦਾ, ਤੀਜੀ ਜਮਾਤ 'ਚ ਪੜ੍ਹਦਾ ਮਲਟੀ ਪਰਪਜ ਸਕੂਲ ਲੁਧਿਆਣਾ। ਕੀ ਕਾਰਨ ਰਿਹਾ ਘਰ ਦਾ ਮੁੱਢਲੀ ਪੜਤਾਲ 'ਚ ਆਇਆ ਸਾਹਮਣੇ ਕੁਛ ਕਿਉਂ ਭੱਜਿਆ ਸੀ? ਇਹ ਤਾਂ ਬਸ ਆਪਣੀ ਜਿਹੜੀ ਟ੍ਰੇਨ ਦੀ ਝਾਂਡੀ ਬਣਾਉਣ ਵਾਸਤੇ ਵੀ ਮੈਂ ਅਸੀਂ ਟ੍ਰੇਨ 'ਤੇ ਸਫ਼ਰ ਕਰਾਂ, ਉਸ ਵੀ ਉੱਥੇ ਬਾਈ ਦੇਖ ਕੇ ਆ ਗਿਆ ਸੀ, ਇਸ ਤਰ੍ਹਾਂ ਉਤਰ ਗਿਆ ਸੀ ਅਤੇ ਉਹਨੂੰ ਅਸੀਂ ਉਹਨਾਂ ਨੂੰ ਵਾਪਸ ਉਹਨਾਂ ਵਾਲੇ ਕਰ ਲਏ। ਪੰਜਾਬ ਦੀਆਂ ਵੱਡੀਆਂ ਅਤੇ ਤਾਜ਼ਾ ਖਬਰਾਂ ਦੇ ਲਈ ਅੱਜ ਦੀ ਆਵਾਜ਼ ਦੇ ਫੇਸਬੁੱਕ ਪੇਜ ਨੂੰ ਲਾਈਕ ਕਰੋ, ਪੇਜ ਫੋਲੋ ਕਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰੋ। ਦੇਸ਼ ਵਿਦੇਸ਼ ਨਾਲ ਜੁੜੀਆਂ ਹਰ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਸਾਡੇ ਯੂਟਿਊਬ ਚੈਨਲ ਅੱਜ ਦੀ ਆਵਾਜ਼ ਨੂੰ ਸਬਸਕ੍ਰਾਈਬ ਕਰੋ। ਹਰ ਇੱਕ ਤਰ੍ਹਾਂ ਦੀ ਲੇਟੈਸਟ ਬ੍ਰੇਕਿੰਗ ਖਬਰ ਲਈ ਸਾਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਵੀ ਫੋਲੋ ਕਰੋ। ਦੇਸ਼ ਵਿਦੇਸ਼ ਦੀ ਹਰ ਇੱਕ ਤਰ੍ਹਾਂ ਦੀ ਖਬਰ ਹੁਣ ਤੁਹਾਨੂੰ ਮਿਲੇਗੀ ਸਿਰਫ ਅੱਜ ਦੀ ਆਵਾਜ਼ ਦੇ ਉੱਤੇ। ਤੁਸੀਂ ਅੱਜ ਦੀ ਆਵਾਜ਼ ਦਾ ਈ ਪੇਪਰ ਐਡੀਸ਼ਨ ਪੜ੍ਹਨ ਲਈ ਸਾਡੀ ਵੈਬਸਾਈਟ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। ਕੈਨੇਡਾ ਹੋਵੇ ਜਾਂ ਫਿਰ ਇੰਗਲੈਂਡ, ਅਮੈਰੀਕਾ ਹੋਵੇ ਜਾਂ ਫਿਰ ਆਸਟ੍ਰੇਲੀਆ, ਪੰਜਾਬੀ ਭਾਈਚਾਰੇ ਨਾਲ ਜੁੜੀ ਹਰ ਇੱਕ ਖਬਰ ਪਹੁੰਚਾਈ ਜਾਵੇਗੀ ਤੁਹਾਡੇ ਤੱਕ। ਚੁੱਕੇ ਜਾਣਗੇ ਮਸਲੇ, ਹੋਵੇਗੀ ਹੱਕ ਦੀ ਗੱਲ। ਗਰੀਬਾਂ ਅਤੇ ਪਿਛੜਿਆਂ ਦਾ ਇੱਕੋ ਇੱਕ ਭਰੋਸੇਮੰਦ ਨਿਊਜ਼ ਚੈਨਲ ਅੱਜ ਦੀ ਆਵਾਜ਼। ਰੋਜ਼ਾਨਾ ਅੱਜ ਦੀ ਆਵਾਜ਼, ਪੰਜਾਬ ਦੀ ਭਰੋਸੇਮੰਦ ਅਖ਼ਬਾਰ।